हेलो दोस्तों, मेरा नाम उस्मान अली, तो तुसी वेख रहे जो उस्मान विलेज व्लॉग। आज दे इस व्लॉग दे विच मैं तुहानू दसन लग्गा भी असी घर की तैयारी करन लगे हाँ, शुरू करन लगे असी मतलब शुरू। तो बारिश आ गई तो हुण थोड़ा जिहा थां सुकेगा तो घर की तैयारी शुरू करांगे। तो अज मैं तुहानू दसन लग्गा भी नक्शा भी बन गया तो उन्दे बारे मैं तुहानू दसांगा भी किवें असी कोठी तैयार करनी है। तो वीडियो शुरू करन तो पहलां तुहाडे नाल एक छोटी जी गुजारिश है कि मेरे इस चैनल नू लाइक तो सबसक्राइब लाजमी कर दिया जे, तो बैल आइकॉन नू प्रेस कर दिया जे ताकि नवी वीडियो का नोटिफिकेशन तुहाडे तक जल्द अज जल्द पहुँच सके। चलने हुण नक्शे के बारे मैं तुहानू दसां भी नक्शा असी 2-3 वारी बनवाया है तो एक फाइनल नक्शे के हिसाब नाल साढ़े 5 कमरे बन गए, 5 बैडरूम जिंदे विचों फिर जनाब 3 to 4 वाशरूम होवन गए तो एक बैठक होगी जिंदे विच मेहमान वगैरह आके बवन गए। तो कम नक्शे के मुताबिक जिहड़ी जगह है तकरीबन इस जगह तो असी 5 to 6 फुट जगह पूरा रख के उरली साइड दे करके कमरा बनाना है। तो परला थोड़ा जिहा जिहड़ी ओह जगह वधी होई है ओह उस जगह खाली उधर कपड़े वगैरह धोण वास्ते जगह बच जाए या कोई होर काम करना होवे उस वास्ते। तो पिछों ही नहीं असी मकान चुकने मतलब कंध एक कंध करांगे पिछली साइड ते फिर 4 फुट जगह छड़ के तकरीबन इस जगह ते असी कोठे दे मकान जिहड़े कमरे बनाने ने उन्हां दी दीवार असी खड़ी करांगे। पिछों 4 फुट जगह छड्डांगे असी, फिर इस साइड तो भी 4 फुट असी जगह छड़नी है, फिर उड़ी साइड ते मकान बनाने ताकि गैलरी जिहड़ी बाहरों बाहरों सारी रवे ता हवा वगैरह आती रवे। कोठी टाइप असी बनानी है जगह ते 5 कमरे 4 जिन्हां चों वाशरूम होवणगे ते फिर एक बैठक तुहानूं दस्सी है। फिर होर भी चीज़ां ने मतलब सेन थोड़ा जिहा बचेगा सानू, 15 मरले जगह है तो फिर 15 मरलियां दे विच इन्ने कमरे तो बन ही सकते हैं आसानी नाल। तो 15 मरले जगह है जिंदे विच असी कोठी तैयार करनी है तो काफ़ी खर्चा भी आवेगा। उन्हें तकरीबन दस्या दसना तो नहीं चाहिए बरल, मैं तुहानू दस दिना मोटा मोटा भी उन्हें आख्या 55 लाख तो उत्ते उत्ते ही खर्चा आएगा, तकरीबन 55 लाख तो उत्ते उत्ते खर्चा आएगा थोड़ी ये कोठी तैयार होने वास्ते। तो इतना असी तकरीबन 10 to 11 लाख दियाँ लिया दिया ने, ते उधर दूसरी साइड के मिस्त्री लगे रहने जिधर कंधा वगैरह कीतिया ने उधर अलहदा कंधा इटा लिया दिया सी, तकरीबन उधर 3 लाख दियाँ उधर इटा लिया दिया सी वो लग गई। तो ये अलहदा इटा ने जिहड़ियां असी मकान बनाने वास्ते लिया दिया ने, तो मिस्त्री कहिंदा अजे थोड़ियां ने पूरियां नहीं आनियां तुहानू होर लियानियां पवणगियां। पहले जिन्हां कोल जगह हैगी सी उन्हां दे इत्थे वाशरूम वगैरह ते गटर वगैरह हैगा सी ते इहनू मैं इत्थों पानी छड्डिया ताकि इह बहि जावे अच्छे तरीके नाल, ते फिर ही इहदे ते मिट्टी पा के इहनू बराबर करांगे, इह ना वी असीं मकान बना लईए ते बाद इच कम खराब होवे। ते इह जगह पहले असीं बराबर ही करनी सी, इत्थों असीं आपदा इह वी साडे कमरा ही है अगला ਇਹ ਹੋਰ ਕਿਸੇ ਦਾ ਹੈ। ਅਤੇ ਇਹ ਪਹਿਲੇ ਅਸੀਂ ਜਗ੍ਹਾ ਬਰਾਬਰ ਕਰਨੀ ਸੀ, ਇਹ ਇੱਥੋਂ ਪੱਟ ਦੇਣਾ ਸੀ ਸਾਰਾ ਅਤੇ ਕੰਧ ਇਸ ਜਗ੍ਹਾ 'ਤੇ ਇਸ ਬਰਾਬਰ ਉਹ ਕਰ ਦੇਣੀ ਸੀ, ਅਤੇ ਇਹ ਮਕਾਨ ਇਹ ਜਿਹੜਾ ਇਹ ਜਗ੍ਹਾ ਵਿੱਚ ਲੈਣੀ ਸੀ ਤੋੜ। ਹੁਣ ਅਸੀਂ ਇਹ ਖਾਲੀ ਪੋਰਸ਼ਨ ਛੱਡਣਾ ਹੈ ਕੰਧ ਇਸ ਜਗ੍ਹਾ ਤੋਂ ਕਰਾਂਗੇ ਅਸੀਂ ਇੱਥੋਂ ਆ ਕੇ, ਪਹਿਲੇ ਉੱਥੇ ਨਾ ਇੱਥੋਂ ਕਮਰਾ ਅਲਹਿਦਾ ਬਣੇਗਾ, ਇੱਥੇ 5 ਫੁੱਟ ਦੀ ਜਗ੍ਹਾ ਛੱਡਾਂਗੇ ਅਲਹਿਦਾ ਤਾਂ ਕਿ ਇੱਥੇ ਕੋਈ ਹੋਰ ਹਵਾ ਵਗੈਰਾ ਅੰਦਰ ਆਉਂਦੀ ਰਹੇ, ਕੱਪੜੇ ਵਗੈਰਾ ਬੰਦਾ ਇੱਥੇ ਧੋ ਸਕਦਾ ਅਤੇ ਬਾਕੀ ਕੰਮ ਵੀ। ਅਤੇ ਇੱਥੇ ਅਸੀਂ ਪਹਿਲੇ ਤਕਰੀਬਨ 20 ਮਰਲੇ ਜਗ੍ਹਾ 'ਚ ਘਰ ਬਣਾਉਣਾ ਸੀ, ਉਹ ਕਿੱਕਰ ਦੀ ਜਗ੍ਹਾ ਤੋਂ ਸਿੱਧੀ ਕੰਧ ਕਰਨੀ ਸੀ, ਕੰਧ ਕਰਕੇ ਇਹ ਸਾਰੀ ਜਗ੍ਹਾ ਵੀ ਪਰਲੀ ਛੱਤਣੀ ਸੀ। ਅਤੇ ਫਿਰ ਇਹ ਅਸੀਂ ਕੈਂਸਲ ਕਰ ਦਿੱਤਾ ਕੰਮ ਵੀ, ਉੱਧਰ ਹੋਰ ਮਕਾਨ ਜਦੋਂ ਬਾਅਦ ਵਿੱਚ ਬਣਾਏ ਅਤੇ ਉਦੋਂ ਫਿਰ ਉਹ ਮਕਾਨ ਜਿਹੜੇ 14 ਮਰਲੇ ਜਗ੍ਹਾ ਅਸੀਂ ਹੁਣ ਨਹੀਂ ਛੱਤ ਰਹੇ, ਉਹ ਫਿਰ ਬਾਅਦ ਵਿੱਚ ਉਹ ਮਕਾਨ ਉੱਧਰ ਬਣਾਵਾਂਗੇ। ਅਤੇ ਇਹ ਕੁੱਲ 28 ਮਰਲੇ ਜਗ੍ਹਾ ਹੈਗੀ ਹੈ, ਅਤੇ ਇਸ ਵਜ੍ਹਾ ਤੋਂ ਅਸੀਂ ਅੱਧੀ ਇਸ ਟਾਈਮ ਬਣਾਉਣ ਲੱਗੇ ਹਾਂ, ਅੱਧੀ ਫਿਰ ਬਾਅਦ ਵਿੱਚ ਅਸੀਂ ਇਹ ਬਣਾਵਾਂਗੇ ਬਾਅਦ ਵਿੱਚ। ਅਤੇ ਪਹਿਲੇ ਅਸੀਂ ਇਕੱਠੀ ਕਰਨ ਲੱਗੇ ਸੀ, ਫਿਰ ਅਸੀਂ ਨਹੀਂ ਕੀਤੀ ਵੀ ਇੰਨਾ ਜ਼ਿਆਦਾ ਖਰਚਾ ਆਵੇਗਾ, ਨਾਲੇ ਲੈਂਟਰ ਉੱਤੇ ਪਾਉਣਾ ਹੈ ਅਤੇ ਤਕਰੀਬਨ 10 to 12 lakh ਰੁਪਏ ਦਾ ਤਾਂ ਇੱਥੇ ਲੈਂਟਰ ਹੀ ਪੈਣਾ ਜਿਹਦੇ ਵਿੱਚ ਅਸੀਂ ਛੱਤਣੀ। ਅਤੇ ਸ਼ਹਿਰਾਂ 'ਚ ਤਕਰੀਬਨ 5-10 ਮਰਲੇ ਦੀ ਕੋਠੀ ਹੁੰਦੀ ਹੈ, ਅਤੇ ਇੱਥੇ ਅਸੀਂ 14 ਮਰਲੇ ਦੀ ਉੱਤੇ ਛੱਤਣਾ ਹੀ ਹੈ। ਅਤੇ ਥੋੜ੍ਹਾ ਜਿਹਾ ਸਹਿਣ ਦੇਖੋ 2 ਮਰਲਿਆਂ ਦਾ ਹੋਵੇਗਾ ਮਾੜਾ ਜਿਹਾ ਬਸ, ਜਿੱਥੇ ਕੋਈ ਚੀਜ਼ ਖੜ੍ਹੀ ਕਰ ਸਕਦਾ ਬੰਦਾ।
ਅਤੇ ਇਹ ਕਾਰ ਵੀ ਮੇਰੇ ਅੱਬੂ ਦੇ ਦੋਸਤ ਦੀ ਹੈ। ਰਾਤ ਕਿਧਰੇ ਰਾਤੀ ਕੰਮ ਗਏ ਰਹੇ ਨੇ ਅਤੇ ਫਿਰ ਰਾਤੀ ਆਏ ਸੀ ਅਤੇ ਇੱਥੇ ਇਹਨਾਂ ਨੇ ਖੜ੍ਹੀ ਕਰ ਦਿੱਤੀ ਅਤੇ ਘਰ ਚਲੇ ਗਏ। ਬਾਰਿਸ਼ ਕਾਫੀ ਜ਼ਿਆਦਾ ਆਈ ਹੈ ਇੱਧਰ। ਉਹ ਜਗ੍ਹਾ ਜਨਾਬ ਜਿੱਥੇ ਸਾਡਾ ਦਰਵਾਜ਼ਾ ਲੱਗਣਾ ਹੈ, ਵੱਡਾ ਸਾਰਾ ਦਰਵਾਜ਼ਾ ਲਾਉਣਾ ਅਸੀਂ ਇਸ ਜਗ੍ਹਾ 'ਤੇ, ਅਤੇ ਬਿਲਕੁਲ ਉਹ ਸਿਹਤ 'ਤੇ ਜਿਹੜ ਸਿਹਤ 'ਤੇ ਕੰਧ ਹੋਈ ਹੋਈ ਇਸ ਸਿਹਤ 'ਤੇ ਆਉਣੀ ਹੈ ਸਾਡੀ ਕੰਧ, ਅਤੇ ਇੱਥੇ ਹੀ ਦਰਵਾਜ਼ਾ ਲੱਗੇਗਾ। ਦਰਵਾਜ਼ਾ ਲੱਗਣ ਤੋਂ ਬਾਅਦ ਜਨਾਬ ਫਿਰ ਇਸ ਜਗ੍ਹਾ ਤੋਂ ਕੰਧ ਹੋਵੇਗੀ। ਉਹ ਜਿਹੜੀ ਕੰਧ ਹੈਗੀ, ਦੀਵਾਰ ਹੈਗੀ ਹੈ ਕੋਠੇ ਦੀ, ਉਹਦੇ ਨਾਲ ਬਿਲਕੁਲ ਉਰਲੀ ਸਾਈਡ ਤੋਂ ਦੀਵਾਰ ਜਾਵੇਗੀ। ਅਤੇ ਇਹ ਜਨਾਬ ਜਗ੍ਹਾ ਪਹਿਲੇ ਵੇਚਾਂ ਦੀ ਸੀ, ਜਦੋਂ ਸਾਡੀ ਜ਼ਮੀਨ ਹੈਗੀ ਸੀ ਖੰਭਾ ਵਗੈਰਾ, ਇਹ ਮਰਲਾ ਕੋਈ ਜਗ੍ਹਾ ਅਸੀਂ ਛੱਡ ਦੇਣੀ ਹੈ ਤਾਂ ਕਿ ਇੱਥੋਂ ਕੋਈ ਚੀਜ਼ ਮੁੜਨ ਵਾਸਤੇ ਆਸਾਨੀ ਹੋਵੇ। ਇਹਨੂੰ ਇਹਨੂੰ ਛੱਡ ਕੇ ਅਤੇ ਕੰਧ ਦਰਵਾਜ਼ਾ ਜਿਹੜਾ ਦੀਵਾਰ ਜਿਹੜੀ ਉਹ ਨਾ ਥੋੜ੍ਹੀ ਜਿਹੀ ਬਣਾਵਾਂਗੇ। ਅਤੇ ਇਹ ਰੋੜੀ ਵਗੈਰਾ ਪੁੱਟੀ ਸੀ ਅਸੀਂ ਅੱਜ ਤੋਂ 4-5 ਦਿਨ ਪਹਿਲਾਂ, ਮਜ਼ਦੂਰਾਂ ਰੱਖਿਆ ਸੀ, ਰੋੜੀ ਉਹ ਫੁੱਟ ਗਿਆ ਸੀ ਅਤੇ ਕੰਮ ਸਟਾਰਟ ਕਰਨ ਹੀ ਲੱਗਿਆ ਸੀ ਨੀਆਂ ਕੱਢ ਕੇ, ਅਤੇ ਬਾਰਿਸ਼ ਆਉਣੀ ਸ਼ੁਰੂ ਹੋ ਗਈ। ਅੱਜ ਚੌਥਾ ਦਿਨ ਹੈ, 4 ਦਿਨ ਹੋ ਗਏ ਨੇ ਬਾਰਿਸ਼ ਲਗਾਤਾਰ ਆ ਹੀ ਰਹੀ ਹੈ, ਅਤੇ ਸੁਬਾਹ ਦਾ ਦਿਨ ਆਖਰੀ ਹੈਗਾ ਬਾਰਿਸ਼ ਦਾ। ਸੁਬਾਹ ਹੈਗੀ ਹੈ ਬਾਰਿਸ਼ ਅਤੇ ਫਿਰ ਬਾਰਿਸ਼ ਖਤਮ ਹੋ ਜਾਣੀ ਹੈ, ਸੁਬਾਹ ਤੱਕ ਹੀ ਦੱਸੀ ਹੋਈ ਹੈ। ਅਤੇ ਇਹ ਸਟੋਰ ਜਿਹੜਾ ਹੈਗਾ, ਇਹ ਜਿਹੜਾ ਸਟੋਰ ਅਸੀਂ ਬਣਾਇਆ ਸੀ ਅੱਜ ਤੋਂ 4-5 ਮਹੀਨੇ ਪਹਿਲਾਂ, ਅਤੇ ਇਹਦੇ 'ਤੇ ਡਬਲ ਟਾਇਲ ਲਵਾਉਣੀ ਸੀ, ਅਤੇ ਇੱਕ ਹੀ ਲਵਾਈ ਸੀ ਟਾਇਲ ਸਿੰਗਲ ਹੀ, ਅਤੇ ਇਹਦੇ 'ਤੇ ਉਵੇਂ ਮਿੱਟੀ ਪਾ ਦਿੱਤੀ ਲਿਪ ਕੇ ਗਿੱਲੀ ਮਿੱਟੀ ਨਾਲ, ਅਤੇ ਹੁਣ ਉਹ ਥੋੜ੍ਹਾ ਜਿਹਾ ਚੋਣ ਲੱਗ ਪਿਆ, ਲੀਕ ਕਰਨ ਲੱਗ ਪਿਆ, ਬਾਰਿਸ਼ ਆਈ ਹੈ ਅਤੇ ਦੀਵਾਰ 'ਚ ਪਾਣੀ ਪੈ ਰਿਹਾ ਸੀ। ਇਹ ਸੁਬਾਹ ਹੁਣ ਅਸੀਂ ਆਖਿਆ ਵੀ ਇੱਥੇ ਤਾਂ ਕੰਮ ਹੋਣਾ ਨਹੀਂ, ਕਿਉਂਕਿ ਇਹ ਪਾਣੀ ਹੋਇਆ ਪਿਆ ਇਸ ਜਗ੍ਹਾ 'ਤੇ, ਸਾਰੀ ਜਗ੍ਹਾ 'ਤੇ, ਇੱਥੇ ਤਾਂ ਕੰਮ ਹੋਣਾ ਨਹੀਂ। ਅਤੇ ਸੁਬਾਹ ਮਿਸਤਰੀ ਰੱਖ ਕੇ ਟਾਇਲਾਂ ਪਈਆਂ ਹੋਈਆਂ ਨੇ ਉਸ ਜਗ੍ਹਾ 'ਤੇ, ਉਹ ਗਾਡਰ ਵਗੈਰਾ ਪਏ ਨੇ, ਅਤੇ ਇਸ ਕੋਠਿਆਂ ਤੋਂ ਟਾਇਲਾਂ ਲਿੱਤੀਆਂ ਸੀ ਇੱਥੇ ਜਿਹੜੇ ਹੈਗੇ ਸੀ, ਅਤੇ ਉੱਥੇ ਟਾਇਲਾਂ ਪਈਆਂ ਹੋਈਆਂ ਨੇ, ਉਹ ਸੁਬਾਹ ਇਨਸ਼ਾਅੱਲਾ ਡਬਲ ਟਾਇਲ ਕਰਾ ਦਿਆਂਗੇ ਮਿੱਟੀ ਉੱਤੇ ਪਾ ਕੇ, ਅਤੇ ਡਬਲ ਟਾਇਲ ਕਰਾ ਕੇ ਫਿਰ ਉੱਤੋਂ ਪਲਸਤਰ ਕਰ ਦਿਆਂਗੇ ਅੱਛੇ ਤਰੀਕੇ ਨਾਲ ਕੋਠਾ। ਅਤੇ ਉਹਦੀ ਡਲਵਾਣ ਵੀ ਉੱਚੀ ਨੀਵੀਂ ਹੈਗੀ ਹੈ ਅਤੇ ਸਹੀ ਨਹੀਂ ਹੈਗੀ, ਫਿਰ ਉਹ ਕਲੀਅਰ ਕਰਕੇ ਨਾਲ ਟੋਕਾ ਜਿਹੜਾ ਸਾਡਾ ਹੈ ਉਸ ਜਗ੍ਹਾ 'ਤੇ ਵੀ ਇੱਕ ਕਮਰਾ ਟੋਕੇ ਦਾ ਬਣਾਉਣਾ, ਜਿੱਥੇ ਪੱਠੇ ਵਗੈਰਾ ਅਸੀਂ ਉਤਰਾਂਗੇ ਉਤਰਨ ਵਾਸਤੇ, ਕਿਉਂਕਿ ਹੁਣ ਬਾਰਿਸ਼ ਆਉਂਦੀ ਗਿੱਲੇ ਹੋ ਜਾਂਦੇ ਨੇ, ਖਰਾਬ ਹੋ ਜਾਂਦੇ ਨੇ ਪੱਠੇ ਸਾਰੇ। ਅਤੇ ਇਹ ਸਾਰਾ ਹੈਗਾ ਜਨਾਬ ਘਰ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ 14 ਮਰਲਿਆਂ 'ਚ ਬਣਾਉਣਾ, 28 ਮਰਲੇ ਜਗ੍ਹਾ ਹੈਗੀ ਹੈ, ਇਹ ਸਾਰੀ ਆਲ ਟੂ ਆਲ ਉਹਦੀ ਫਿਰ ਮੱਝਾਂ ਵਗੈਰਾ ਬਣੀਆਂ ਹੋਈਆਂ। ਪਹਿਲੇ ਅਸੀਂ 20 ਮਰਲਿਆਂ 'ਚ ਬਣਾਉਣਾ ਸੀ, ਅਸੀਂ ਆਖਿਆ 21 ਸਾਰਾ ਬਣਾ ਦਿੰਦੇ ਹਾਂ, ਅਤੇ ਫਿਰ ਹੁਣ ਅਸੀਂ ਇਰਾਦਾ ਕੀਤਾ ਵੀ 14 ਮਰਲਿਆਂ ਦਾ ਇੱਕ ਬਣਾ ਲੈਂਦੇ ਹਾਂ, ਅਤੇ 14 ਮਰਲਿਆਂ ਦਾ ਫਿਰ ਬਾਅਦ ਵਿੱਚ ਵੇਖੀ ਜਾਵੇਗੀ, ਜਦੋਂ ਬਣਾਉਣਾ ਹੋਇਆ 14 ਮਰਲਿਆਂ ਦਾ ਬਾਅਦ ਵਿੱਚ ਬਣਾ ਦਿਆਂਗੇ। ਅਤੇ ਹੁਣ 14 ਮਰਲਿਆਂ ਦਾ ਡਿਸਾਈਡ ਹੋਇਆ, ਅਤੇ ਫਿਰ ਅਸੀਂ ਜਗ੍ਹਾ 'ਤੇ ਮਿਲ ਲਈ ਹੈ ਪੂਰੀ ਪੂਰੀ, ਅਤੇ ਹੁਣ ਅਸੀਂ ਇਹ ਤਿਆਰ ਕਰਨਾ ਹੈ ਇਨਸ਼ਾਅੱਲਾ। ਬਾਰਿਸ਼ ਰੁਕਦੀ ਹੈ ਅਤੇ ਨੀਆਂ ਵਗੈਰਾ ਕੱਢਣਗੇ ਬੰਦੇ, ਅਤੇ ਮਿਸਤਰੀ ਉੱਧਰ ਲੱਗੇਗਾ, ਉਹ ਕੋਠਾ ਵਗੈਰਾ ਬਣਾਉਂਦੇ ਬਣਾਉਂਦੇ ਨੀਆਂ ਵੀ ਨਿਕਲ ਜਾਣਗੀਆਂ, ਅਤੇ ਕੱਢ ਕੇ ਅਤੇ ਮਿਸਤਰੀ ਦੀ ਤਿਆਰੀ ਸ਼ੁਰੂ ਹੋ ਜਾਵੇਗੀ ਬਣਾਉਣ ਦੀ ਮਕਾਨ। ਅਤੇ ਇਹ ਇੱਟਾਂ ਉਸ ਕਮਰੇ 'ਚੋਂ ਨਿਕਲੀਆਂ ਨੇ ਜਿਹੜਾ ਉੱਥੇ ਕਮਰਾ ਹੈਗਾ ਸੀ, ਇਹ ਪੁਰਾਣੀਆਂ ਇੱਟਾਂ, ਇਹ ਥੱਲੇ ਨੀਆਂ ਵਗੈਰਾ ਅਸੀਂ ਲਾ ਦਿਆਂਗੇ ਅਤੇ ਕੰਮ ਕਲੀਅਰ ਹੋ ਜਾਵੇਗਾ। ਬਾਕੀ ਸਾਰਾ ਕੰਮ ਤਾਂ ਇਹ ਹੀ ਹੈ, ਬੈਠਕ ਵਗੈਰਾ ਇਸ ਜਗ੍ਹਾ 'ਤੇ ਆਵੇਗੀ, ਅਤੇ ਸੇਨ ਵਿੱਚੋਂ ਹੀ ਪੌੜੀਆਂ ਅਸੀਂ ਚੜਾਵਾਂਗੇ, ਤਕਰੀਬਨ ਸੇਨ ਹੀ ਨਹੀਂ ਅਤੇ ਅੰਦਰੋਂ ਬਰਾਮਦੇ 'ਚੋਂ ਪੌੜੀਆਂ ਚੜਨਗੀਆਂ। ਹਾਲ ਇੱਥੇ ਵਿਚਲੇ ਸਨ, ਹਾਲ ਇੱਕ ਆਵੇਗਾ ਬਰਾਮਦੇ ਤਰ੍ਹਾਂ, ਅਤੇ ਸਾਈਡਾਂ 'ਤੇ ਕਮਰੇ ਹੋਣਗੇ, ਇੱਥੇ ਸਾਰੇ ਚਾਰੋ ਤਰਫੋਂ ਕਮਰੇ ਹੋਣਗੇ, ਅਤੇ ਗੁਰਜੀ ਖਾਨਾ ਹੋਵੇਗਾ ਨਾਲ ਹੀ, ਜਿਵੇਂ ਹਾਲ ਬਣੇਗਾ ਗੈਲਰੀ ਹੋਵੇਗੀ ਵਿੱਚ ਉਹਦੀ, ਅਤੇ ਉਹ ਜਿਹੜਾ ਪੋਰਸ਼ਨ ਖਾਲੀ ਛੱਡਣਾ ਉਹਦੇ ਵਾਸਤੇ ਛੋਟੀ ਜਿਹੀ ਅਲੈਦਾ ਗੈਲਰੀ, ਤਕਰੀਬਨ 4 ਫੁੱਟ ਦੀ ਕਮਰਿਆਂ ਦੇ ਕਮਰਾ ਸਾਡੇ ਦੇ ਕਮਰਾ ਵਿਚਲੇ ਸਨ, ਵਿਚਲੀ ਜਗ੍ਹਾ ਤੋਂ ਗੈਲਰੀ ਅਸੀਂ ਕਰਾਂਗੇ ਵੀ ਕਦੇ ਬਸ ਜਾਂ ਕੋਈ ਹੋਰ ਕੰਮ ਹੈ ਜਿਹੜਾ ਵੀ ਹੋਇਆ ਕਰਨ ਵਾਸਤੇ, ਇੱਥੋਂ ਦੀ ਬੰਦਾ ਲੰਘ ਜਾਂਦਾ ਦਰਵਾਜ਼ਾ ਲਾ ਦਿਆਂਗੇ ਇਸ ਜਗ੍ਹਾ 'ਤੇ। ਅਤੇ ਜਨਾਬ ਸਾਡਾ ਨਕਸ਼ਾ ਜਿਹੜਾ ਬਣਵਾ ਕੇ ਲਿਆਂਦਾ ਹੁਣ ਜਿਹੜਾ ਫਾਈਨਲ ਕੀਤਾ ਅਸੀਂ, ਇਹ ਜਿਹੜੀ ਤੁਹਾਨੂੰ ਮੈਂ ਜਗ੍ਹਾ ਦੱਸੀ ਸੀ ਵੀ ਖਾਲੀ ਜਗ੍ਹਾ ਥੋੜ੍ਹੀ ਜਿਹੀ ਛੱਡਣੀ ਜਿੱਥੇ ਕੱਪੜੇ ਵਗੈਰਾ ਧੋਣ ਵਾਲੀ ਜਗ੍ਹਾ ਹੋਵੇ, ਅਤੇ ਇਹ ਉੱਪਰ ਨੂੰ ਛੱਡਣਾ ਨਾਲੋਂ ਨਾਲੋਂ ਚਾਰੋਂ ਤਰਫੋਂ ਤਾਂ ਕਿ ਹਵਾ ਲੱਗਦੀ ਰਹੇ 4 ਫੁੱਟ। ਅਤੇ ਫਿਰ ਜਨਾਬ ਬੈਡਰੂਮ ਇੱਕ ਦੂਸਰਾ ਤੀਸਰਾ ਚੌਥਾ ਇਹਨੂੰ ਵੀ ਬੈਡਰੂਮ ਬਣਾ ਦੇਣਾ ਥੋੜ੍ਹਾ ਜਿਹਾ ਵੱਡਾ ਕਰਕੇ, ਡਾਇਨਿੰਗ ਰੂਮ ਹੈਗਾ, ਅਤੇ ਇਹ ਜਨਾਬ ਬੈਠਕ ਵਗੈਰਾ, ਅਤੇ ਇਹਦੇ ਨਾਲ ਬਾਥ ਇੱਕ ਹੈਗਾ। ਫਿਰ ਜਨਾਬ ਇਸ ਕਮਰੇ ਦੇ ਨਾਲ ਬਾਥ ਹੈ, ਸੀੜੀਆਂ ਸੇਨ ਵਿੱਚੋਂ ਚੜ੍ਹਨਗੀਆਂ, ਸੇਨ 'ਚੋਂ ਹੀ ਤਕਰੀਬਨ ਮੇਰੇ ਖਿਆਲ ਚੜ੍ਹਨਗੀਆਂ ਸੀੜੀਆਂ। ਇਹ ਟੀ ਵੀ ਲੌਂਜ ਹੈਗਾ, ਅਤੇ ਇਹ ਵਿਚਲੇ ਸਾਈਡ 'ਤੇ ਤਕਰੀਬਨ ਇੱਕ ਸਾਈਡ ਦੇ ਇਹ ਇਹਦੇ ਨਾਲ ਕਮਰਾ ਨਹੀਂ ਬਣਨਾ। ਅਤੇ ਇੱਕ ਇਹ ਬਾਥਰੂਮ ਹੈਗਾ ਦੋ ਕਮਰਿਆਂ ਦੇ ਨਾਲ। ਫਿਰ
एक बाथरूम है ते एक की बाथरूम है ते नए ने ते शायद उत्ते कमरा बनाइए तो उन्हें उत्ते भी बाथरूम हो गए उन्हें नाल भी ते ऐ किचन है ते किचन दे नाल थोड़ी जी खाली जगह है हवा वो वगैरह वास्ते ताकि कुछ आदा रवे ते ऐ जगह जी कपड़े वगैरह धोने वास्ते मैं तुम्हें दस भी ऐ जगह ते इतों थोड़े जी 4 फुट जगह छड़नी असी भी लंघन वास्ते जी चले जाइए असी ते ऐ सारा नक्शा जनाब चेक कर सकते तुसी इधर दरवाज़ा लगना है दरवाज़ा एक साइड ते तुहानू मैं लगना है ते ऐ जी बारी है ये दरवाजे का छोटा दरवाज़ा इस साइड कर देना है इस साइड कर देना ताकि सामने रोड है ना ते फिर यह बारी इस साइड से ज़्यादा लंघन वाला काम इस साइड से एक साइड तो हो जाएगा इतों फिर सामने नज़र नहीं आता बाजार तो यह लॉन है सेन वगैरह तो इतने थोड़ा जहा बार भी बरांडा बनेगा जिते कोई हो चीज़ बाइक वगैरह कार वगैरह खड़ी कर सकता बंदा तो यह सारा नक्शा है जनाब तो यही थले फोटो कापी बनी हुई है ओरिजिनल है ये जनाब सी नक्शा सारा जरा तुसी वेख लिया हूँ तो इन फाइनल किया असी नक्शे नूं तो थोड़ा जिहा रद्दो बदल वेच होया तो करांगे नहीं तो इवें करांगे असी जिवें नक्शा हैगा तो सारा नक्शा क्लीयर हैगा ये 14 मरलियां दा तो इंशाल्लाह जल्दी तैयारी करांगे मिस्त्री हुणी आया सी ते गया है कहिंदा बस 1-2 दिन खलो चलीए बारिश सुबह दी भी हैगी है तो आपां 2-3 दिनां तक काम स्टार्ट कर देंगे तो इंशाल्लाह काम जल्दी स्टार्ट हो जाएगा तो आज का व्लॉग मेरा इन्ना ही है तो उम्मीद करता तुम्हें वीडियो पसंद आई होगी तो जानते मेरे चैनल में लाइक तो सबसक्राइब लाजमी कर दिया जाए तो बैल आइकॉन प्रेस कर दिया जाए ताकि नवी नवी वीडियो का नोटिफिकेशन तक जल्द अज जल्द पहुँच सके। अल्लाह हाफिज़।